ਅਸੀਂ ਕਿਹਾ ਚਲੋ ਉਹਨਾਂ ਦੀਆਂ ਮੌਜਾਂ ਲੱਗੀਆਂ ਆ। ਇੱਥੇ ਲੋਕਲ ਹੀ ਰਹਿੰਦੇ ਮੈਮ? ਲੋਕਲ ਹੀ ਰਹਿੰਦੇ ਕਿ? ਠੀਕ ਹੈ, ਵਧੀਆ ਕਿ ਆਪਣੇ ਪਿੰਡ ਦੇ ਉੱਪਰ ਥੋੜਾ ਮੁਸ਼ਕਲ ਹੋ ਜਾਂਦਾ ਥੋੜਾ ਕਰਦੇ ਪਰ ਇਹ ਸਾਰੇ ਇਕੱਠੇ ਇੱਥੇ ਹੁੰਦੇ ਪਹਿਲਾਂ ਉੱਧਰ ਦੀ ਸਾਈਡ ਤੇ ਆਉਂਦੇ ਸੀਗੇ ਸਾਰੇ। ਅੱਛਾ ਜੀ, ਹੁਣ ਸਾਰੇ ਇੱਧਰ ਆ ਗਏ ਨੇ ਇਕੱਠੇ ਹੋ ਕੇ। ਠੀਕ ਹੈ। ਆ ਇਹਨਾਂ ਦਾ ਚਲੋ ਦੀ ਪ੍ਰੋਬਲਮ ਹੈ ਕਿ ਉਹਦਾ ਕੋਈ ਪਹਿਲਾਂ ਤਰੀਆ ਸੌਫ ਤੇ ਆਪਣੇ ਆਪ ਇਕੱਠੇ ਹੋ ਜਾਂਦੇ ਸਾਰੇ, ਮਤਲਬ ਪਤਾ ਲੱਗ ਜਾਂਦਾ ਕੀ ਆ ਗਏ। ਇਹਨਾਂ ਨੂੰ ਟਾਈਮ ਦਾ ਪਤਾ ਹੈ। ਮੇਰਾ ਵੈਸੇ ਟਾਈਮ ਹੈਗਾ 5 ਵਜੇ ਦਾ। ਅੱਜ ਮੈਂ ਥੋੜਾ ਜਲਦੀ ਆ ਗਈ ਨਾ, ਐਕਚੁਅਲੀ ਮੈਨੂੰ ਵੀ ਪੇਨ ਹੈਗੀ ਹੈ, ਕਮਰ ਦੀ ਪ੍ਰੋਬਲਮ ਹੈ। ਓਕੇ, ਤੇ ਮੈਂ ਥੋੜੀ ਦੇਰ ਉੱਤੇ ਯੋਗਾ ਕਰਦੀ ਹੈਗੀ ਹੈ। ਠੀਕ, ਅੱਜ ਜਲਦੀ ਆ ਗਈ ਹੈ। ਉਹਦਾ 5 ਵਜੇ ਆਉਂਦੀ ਪੂਰੇ ਘਰ। ਵਧੀਆ। ਤੇ ਫਿਰ ਬਣਾਉਂਦੇ ਆਪ ਹੀ ਸਾਰਾ? ਚਲ ਸ਼ੌਂਕ ਆ ਨਾ? ਸ਼ੌਂਕ ਨਹੀਂ ਹੈਗਾ, ਹੁਣ ਪਿਆਰ ਹੈਗਾ। ਬੱਚੇ ਹੈਗੇ, ਪਤਾ ਇਹਨਾਂ ਨੇ ਖਾਣਾ ਹੈ। ਤੇ ਬੱਚੇ ਨੂੰ ਤਾਂ ਜੇ ਸ਼ੌਂਕ ਲਈ ਬਣਾਉਂਦੇ ਆਪਾਂ ਤਾਂ ਫੇਰ ਥੋੜੀ, ਹੁਣ ਤਾਂ ਮੈਡੀਕਲ ਵੀ ਪ੍ਰੋਬਲਮ ਹੋ ਗਈਆਂ ਹੋਈਆਂ, ਪਰ ਫਿਰ ਵੀ ਨਹੀਂ ਛੱਡ ਨਹੀਂ ਸਕਦੇ। ਨਹੀਂ ਦਿਲ ਨਹੀਂ ਇਹਨਾਂ ਨੂੰ ਥੋੜੀ ਬੇਜਵਾਨਾਂ ਨੂੰ, ਮੈਂ ਬਿਮਾਰ ਹੋ ਕੇ ਘਰ ਲੰਮੀ ਪੈ ਗਈ, ਇਹਨਾਂ ਨੂੰ ਤਾਂ ਪਤਾ ਇਹਨਾਂ ਨੇ ਆਣਾ ਹੀ ਆਣਾ ਹੈ। ਉਹੀ ਤਾਂ ਗੱਲ ਆ ਨਾ, ਇਸ ਲਈ ਆਣਾ ਹੀ ਆਣਾ ਹੈ। ਤੇ ਸ਼ੁਰੂ ਕਦੋਂ ਤੋਂ ਕੀਤਾ ਸੀ ਫਿਰ? ਮੈਂ ਪਹਿਲੇ ਲਾਕਡਾਊਨ ਤੋਂ। ਪਹਿਲਾਂ ਤਾਂ ਬਿਸਕੁਟ ਰਾਸੀ ਲਿਆਈ ਦੇ ਨਵੇਂ ਸੋਚਾਂ ਲੋਕੀ ਘਰ ਬਹਿ ਗਏ, ਇਹਨਾਂ ਨੂੰ ਕਿੰਨੇ ਦੇਣਾ ਹੈ। ਹਾਂ, ਹੌਲੀ ਹੌਲੀ ਇਹਨਾਂ ਦਾ ਪਿਆਰ ਪੈ ਗਿਆ, ਫਿਰ ਬੱਚੇ ਬਣ ਗਏ ਅੱਗੋਂ। ਇਹ ਕਹਾਂ ਬੱਚਿਆਂ ਦੇ ਵੀ ਬੱਚੇ ਹੈਗੇ ਆ ਹੁਣ, ਪਰ ਇਹਨਾਂ ਦੇ ਆਪਰੇਟ ਕਰਾਏ ਮੈਂ ਉੱਥੇ 2-3 ਜਣਿਆਂ ਦੇ ਕਰਵਾਏ ਆ, ਇਹਨਾਂ ਦੇ ਵੀ ਕਰਵਾਣੇ ਆ ਆਪਰੇਟ। ਠੀਕ ਆ। ਇਹਨਾਂ ਨੂੰ ਮੈਂ ਦੱਸਿਆ ਆਪਰੇਟ ਕਰਾਉਂਗੀ ਚਕਾ ਕੇ ਇਹਨਾਂ ਦੇ। ਇਹ ਬੱਚੇ ਮਰ ਜਾਂਦੇ ਹੈਗੇ, ਬਚਦੇ ਤਾਂ ਹੈ ਨਹੀਂ ਹੈਗੇ। ਨਹੀਂ, ਉਹ ਮਰ ਮੁਰ ਜਾਂਦੇ ਵਿਚਾਰੇ, ਪੈਦਾ ਤਾਂ ਜੇ ਬਚ ਜਾਣ ਤੇ ਨਹੀਂ, ਉਹ ਫਿਰ ਇਹਨਾਂ ਦਾ ਉਹ ਹੁੰਦਾ ਟ੍ਰੀਟਮੈਂਟ। ਮੈਂ ਵੀ ਸਾਡੇ ਘਰ ਵੀ ਕੁੱਤਾ ਰੱਖਿਆ, ਮੈਂ ਉਹਦੀਆਂ ਦਵਾਈਆਂ ਲੈ ਕੇ ਆਈ ਇੱਧਰੋਂ। ਹੁਣ ਮੰਡੀ ਦੇ ਵਿੱਚ ਨਾ ਸਸਤੀਆਂ ਮਿਲਦੀਆਂ ਸੀਗੀਆਂ, ਬਾਹਰ ਮਾਰਕੀਟ 'ਚ 150-200 ਦਾ ਫਰਕ ਆ। ਤੇ ਮੇਰੇ ਹਸਬੈਂਡ ਨੇ ਕਿਹਾ, ਕਹਿੰਦੇ ਉਹ ਪਸ਼ੂਆਂ ਲਈ ਵੀ ਚਿਚੜਾਂ ਦੀਆਂ ਤੇ ਕੁੱਤੇ ਲਈ ਵੀ ਲੈ ਕੇ ਆਈ ਹੈ ਨਾ। ਤੇ ਫਿਰ ਮੈਂ ਅਸੀਂ ਕਿਹਾ ਚੱਲ ਤਾਂ ਇੱਕ ਤਾਂ ਮੈਂ ਹੀ ਦੇਖਿਆ, ਮੈਂ ਕਿਹਾ ਰੁਕ ਵੀ ਤਾਂ ਉਹਦੇ ਅੱਗੇ ਮੈਂ ਇੱਧਰ ਦੀ ਆਉਂਦੀ ਨਾ, ਪਾਣੀ ਭਰਨਾ ਹੀ ਮੈਂ ਇੱਧਰ ਦੀ ਆਈ। ਠੀਕ ਹੈ, ਇਹ ਮੈਂ ਸਟਾਰਟ ਕਰਦੀ ਹੈ, ਤੀਜੀ ਜਗ੍ਹਾ ਹੈ ਜੇ ਮੇਰੀ। ਚੱਲ ਮੈਨੂੰ ਇੱਥੇ ਮਤਲਬ 8 ਵੱਜ ਜਾਂਦੇ ਆ ਇੱਥੇ ਮੈਨੂੰ। ਸਹੀ ਨਾ ਕੱਲੇ ਨੂੰ 8 ਵੱਜ ਜਾਂਦੇ ਆ। ਤੇ ਘਰ ਦੇ ਫਿਰ ਸਪੋਰਟ ਕਰਦੇ ਆ? ਘਰ ਦੇ ਘਰ ਦੇ ਸਪੋਰਟ ਵੀ ਕਰਦੇ ਆ, ਥੋੜਾ ਬੋਲਦੇ ਵੀ ਹੈ, ਵੀ ਚੀਜ਼ਾਂ ਚੱਕਣੀਆਂ ਮਨਾ ਹੈ ਮੈਨੂੰ। ਫਿਰ ਉਹ ਸਾਰੇ ਕਹਿਣਗੇ ਹੁਣ ਘਰ ਦੇ ਹਸਬੈਂਡ ਚੰਗੇ ਮੇਰੇ ਨਾਲ ਖਵਾਉਂਦੇ। ਹਾਂ ਵਿਚਾਰੀ ਤੇ ਆ ਨਹੀਂ ਸਕਦੇ ਨਾਲ, ਉਹਦਾ ਮਦਰ ਆ ਜਾਂਦੇ ਮੇਰੇ ਨਾਲ। ਅੱਛਾ ਜੀ, ਪਰ ਮਦਰ ਵੀ ਉਹ ਫਿਰ ਨਾ ਥੋੜਾ ਜਿਹਾ ਇਹ ਉੱਤੇ ਚੜ੍ਹਦੀ ਆ ਥੋੜਾ। ਉਹ ਫਿਰ ਉਹ ਏਜ ਦੇ ਹਿਸਾਬ ਨਾਲ ਫਿਰ ਸਾਹਮਣੇ ਔਖੀ ਹੋ ਜਾਂਦੀ। ਇਕੱਲਿਆਂ ਨੇ ਠਾਣਿਆ ਨਾ ਤਾਂ ਇਕੱਲੇ ਠੀਕ ਹੈ। ਵਧੀਆ। ਲੜਿਆ ਨਾ ਕਰੋ ਨਾ ਉਹ ਕਬਜ਼ਾ ਤੋਂ ਆਇਆ ਹੈ ਬਾਹਰੋਂ, ਅੱਛਾ ਉਹਨਾਂ ਨੂੰ ਹੀ ਪੈਂਦਾ ਹੈ।